ਮਾਝਾ ਮਾਲਵਾ ਦੁਆਬਾ ਤਿੰਨ ਵੰਡ ਤੇ ਗਾਣਿਆਂ 'ਚ। ਉਹ ਕਹਿੰਦੇ ਸੀ ਮਝੈਲ ਐ, ਕਹਿੰਦੇ ਸੀ ਮਲਵਈਆਂ, ਉਹ ਕਹਿੰਦੀ ਦੁਆਬੇ ਵਾਲੀਆਂ। ਫਿਰ ਜਿਵੇਂ ਮਾਲਵੇ 'ਚ ਆ ਜਾਓ, ਉਹ ਪੁਆਧੀ ਅੱਡ ਹੋਣਗੇ, ਮਾਲਵੇ ਵਾਲੇ ਅੱਡ ਹੋਣਗੇ, ਮਲਵਈ ਵਾਲੇ ਫਿਰ ਕਹਿੰਦੇ ਬਠਿੰਡੇ ਵਾਲੇ ਹੋਣਗੇ, ਅਸੀਂ ਮੁਕਤਸਰ ਵਾਲੇ ਆ। ਇਹ ਜਾ ਕੇ ਨਾ ਕਬੀਲਿਆਂ 'ਚ ਪੰਜਾਬ ਰਹਿ ਜਾਣਾ। ਪਾਕਿਸਤਾਨ ਕੱਢ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ, ਕਸ਼ਮੀਰ ਕੱਢ ਕੇ ਢਿੱਡ ਨਹੀਂ ਭਰਿਆ। ਹੁਣ ਆਹ ਜਿਹੜਾ ਬਚਦਾ ਖੁੱਚਦਾ ਪੰਜਾਬ ਬਣਿਆ, ਇਹਨਾਂ ਤੋਂ 3 ਸਟੇਟਾਂ ਬਣ ਚੁੱਕੀਆਂ ਗੱਲਾਂ ਚ। ਮਾਝਾ ਮਾਲਵਾ ਦੁਆਬਾ ਇਹਨਾਂ ਨੇ ਤਾਂ ਗਾਤਾ ਜਾਂ ਕਰਤਾ ਜਾਂ ਕਿਸੇ ਪੋਲੀਟੀਸ਼ੀਅਨ ਨੇ ਕਹਿਤਾ, ਪਰ ਜਿਹੜੀ ਆਮ ਜਨਤਾ ਯੂਥ ਹੈ ਉਹ ਚਿੱਟਾ ਕਾਗਜ਼ ਆ, ਉਹ ਤੇ ਲਿਖਤਾ। ਹੁਣ ਤਾਂ ਦਰਿਆਵਾਂ ਦੀ ਵੰਡੀ ਭੁੱਲ ਗਈ, ਹੁਣ 3 ਚੀਜ਼ਾਂ ਗਿਣਦੇ ਨੇ ਇੰਨੇ ਕੁ ਪੰਜਾਬ ਦੇ ਵਿੱਚੋਂ, ਮਾਝਾ ਮਾਲਵਾ ਦੁਆਬਾ।